108 एम्बुलेंस कर्मी हड़ताल पर, ऑटो और निजी वाहन से अस्पताल पहुंचे मरीज। पिछले 3 महीने से वेतन नहीं मिलने से नाराज 108 एम्बुलेंस के कर्मचारियों ने अनिश्चित समय पर हड़ताल का ऐलान किया। इस दौरान बठिंडा मानसा जिले के संबंधी एम्बुलेंस कर्मचारियों ने सिविल अस्पताल परिसर में 28 के करीब एम्बुलेंस खड़ी कर एनसीडी क्लिनिक के बाहर पक्के तौर पर धरने पर बैठे गए हैं। 3 दिनों से चल रही हड़ताल के कारण मरीज परेशानियों का सामना करना पड़ रहा है। 108 एम्बुलेंस यूनियन के प्रधान अमनदीप सिंह का कहना है कि JDCL कंपनी द्वारा कर्मचारियों को समय पर वेतन नहीं दिया जा रहा है। इस बार करीब 3 माह का वेतन अब तक नहीं मिला है। कंपनी द्वारा वेतन के नाम पर मात्र 9,500 रुपए दिए जा रहे हैं। वह ड्राइवर और EMT का काम 12 की जगह 8 घंटे किया जाए। एम्बुलेंस को ठेके से मुक्त कर संचालन स्वास्थ्य विभाग को दे। ते बाकी भरा जी साडे नाल इस टाइम बहुत सारे वख-वख डिपार्टमेंट आ ओ साडे हक दे विच आ चुके आ। कल इत्थे बठिंडा सिविल हॉस्पिटल दे डाक्टर साहब आन सीगे ओ वी साडे हक दे विच आ चुके कल दे। ते सानू रोडवेज यूनियन दा वी जिहड़ी आ कॉल आ चुकी आ कि असीं तुहाडे बिल्कुल हर तरह दे नाल आ। ਅਤੇ ਉਹਨਾਂ ਨੇ ਸਾਨੂੰ ਇੱਥੋਂ ਤੱਕ ਵੀ ਸਾਡੇ ਨਾਲ ਵਾਅਦਾ ਕੀਤਾ ਆ ਕਿ ਜਿੱਥੋਂ ਤੱਕ ਕਹੋਗੇ ਤੁਹਾਡੇ ਨਾਲ ਜੰਗ ਲੜਨ ਨੂੰ ਤਿਆਰ ਹਾਂ ਅਸੀਂ। ਮੈਂ ਫਿਰੋਜ਼ਪੁਰ ਤੋਂ ਹਾਂ, ਮੇਰਾ ਨਾਮ ਸਾਗਰ ਹੈ, ਮੈਂ ਫਿਰੋਜ਼ਪੁਰ ਤੋਂ ਹਾਂ। ਅਸੀਂ 2011 ਤੋਂ 108 ਐਂਬੂਲੈਂਸ ਦੇ ਵਿੱਚ ਸੇਵਾ ਨਿਭਾ ਰਹੇ ਹਾਂ। ਅਸੀਂ ਪਿਛਲੇ 5 ਤਰੀਕ ਤੋਂ ਇੱਥੇ ਧਰਨਾ ਲਗਾਇਆ ਹੋਇਆ ਹੈ। ਇੱਥੇ 13 ਜ਼ਿਲ੍ਹੇ ਇਕੱਠੇ ਹੋ ਚੁੱਕੇ ਹਨ। 13 ਜ਼ਿਲ੍ਹੇ ਦੀਆਂ 100% ਐਂਬੂਲੈਂਸਾਂ ਇੱਥੇ ਪਹੁੰਚ ਚੁੱਕੀਆਂ ਨੇ, ਜਿਹਦੇ ਵਿੱਚ ਫਾਰਮਾਸਿਸਟ ਅਤੇ ਡਰਾਈਵਰ ਦੋਨੋਂ ਸਾਰਾ ਸਟਾਫ ਮੌਜੂਦ ਹੈ ਇੱਥੇ। ਸਾਡੀ ਮੁੱਖ ਮੰਗ ਇਹੀ ਹੈ ਸਰਕਾਰ ਤੋਂ ਕਿ ਸਾਨੂੰ ਇਸ 2 ਸਟੇਟਸ ਦੇ ਵਿੱਚ ਬਲੈਕਲਿਸਟ ਹੋ ਚੁੱਕੀ ਕੰਪਨੀ ਨੂੰ ਪੰਜਾਬ ਵਿੱਚੋਂ ਬਾਹਰ ਕਰਕੇ ਪੰਜਾਬ ਸਰਕਾਰ ਦੇ ਅਧੀਨ ਕੀਤਾ ਜਾਵੇ। ਕਿਉਂਕਿ ਇਹ ਐਂਬੂਲੈਂਸਾਂ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ ਇਹ ਗਵਰਨਮੈਂਟ ਆਫ ਪੰਜਾਬ ਦੀਆਂ ਐਂਬੂਲੈਂਸਾਂ ਨੇ, ਪੰਜਾਬ ਸਰਕਾਰ ਇਹਨੂੰ ਓਪਰੇਟ ਕਰ ਰਹੀ ਹੈ ਅਤੇ ਸਾਨੂੰ ਵੀ ਪੰਜਾਬ ਸਰਕਾਰ ਦੇ ਅੰਦਰ ਕੀਤਾ ਜਾਣਾ ਚਾਹੀਦਾ ਹੈ। ਇੱਥੇ 13 ਜ਼ਿਲ੍ਹੇ ਇਕੱਠੇ ਹੋ ਚੁੱਕੇ ਨੇ ਅਤੇ 13 ਜ਼ਿਲ੍ਹੇ ਦੇ ਜਿਹੜਾ ਪੂਰਾ ਸਟਾਫ ਹੈ ਉਹਨਾਂ ਨੇ ਆਪਦਾ ਪੂਰਾ ਸੰਘਰਸ਼ ਤਿੱਖਾ ਕੀਤਾ ਹੋਇਆ ਹੈ। ਜੇ ਸਾਡੀਆਂ ਮੰਗਾਂ ਨਾ ਮੰਗੀਆਂ ਗਈਆਂ ਮੰਨੀਆਂ ਗਈਆਂ ਅਸੀਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਕੇ ਰੋਡ ਜਾਮ ਕਰਾਂਗੇ, ਕਿਉਂਕਿ ਸਾਰੀਆਂ ਕਿਸਾਨ ਜਥੇਬੰਦੀਆਂ ਸਾਡੇ ਨਾਲ ਸਮਰਥਨ ਦੇ ਰਹੀਆਂ ਨੇ, ਜਿਹਦੇ ਵਿੱਚ ਕਿਸਾਨ ਜਥੇਬੰਦੀ ਚੜੂਨੀ ਲੱਖੋਵਾਲ ਇਹ ਸਾਰੀਆਂ ਕਿਸਾਨ ਜਥੇਬੰਦੀਆਂ ਸਾਡੇ ਨਾਲ ਨੇ। ਅਤੇ ਹੁਣ ਇਹ 4 ਜਾਬਤਾ ਲੱਗਣ ਵਾਲੀਆਂ ਨੇ, ਕਿਉਂਕਿ ਲੱਗਦਾ ਤੁਹਾਡੀਆਂ ਮੰਗਾਂ ਦਾ ਹੱਲ ਹੋ ਜੂ ਉਦੋਂ ਪਹਿਲਾਂ? ਬਿਲਕੁਲ ਜੀ, ਸਰਕਾਰ ਨੂੰ ਕਰਨਾ ਚਾਹੀਦਾ ਕਿਉਂਕਿ ਇਹ ਜਿਹੜੀ 108 ਐਂਬੂਲੈਂਸ ਹੈ ਇਹ ਸਿਹਤ ਵਿਭਾਗ ਦੀ ਰੀੜ੍ਹ ਦੀ ਹੱਡੀ ਮੰਨੀ ਜਾਂਦੀ ਹੈ। ਜਿੱਥੇ ਹੋਰ ਕੋਈ ਕੰਮ ਨਹੀਂ ਆਇਆ ਉੱਥੇ ਇਹਨਾਂ ਕਰੋਨਾ ਯੋਧਿਆਂ ਨੇ ਕੰਮ ਕੀਤਾ ਹੈ। ਜੇ ਸਰਕਾਰ ਨੇ ਨਾ ਮੰਨਿਆ ਅਸੀਂ ਆਪਦਾ ਸੰਘਰਸ਼ ਤੁਹਾਨੂੰ ਜਿਵੇਂ ਪਹਿਲਾਂ ਦੱਸ ਚੁੱਕਿਆ ਹਾਂ ਅਸੀਂ ਇਸ ਨੂੰ ਹੋਰ ਜ਼ਿਆਦਾ ਤਿੱਖਾ ਕਰਾਂਗੇ। ਅਪੀਲ ਨਿਊਜ਼ ਦੇ ਲਈ ਕੈਮਰਾਮੈਨ ਕਪਿਲ ਸ਼ਰਮਾ ਕੇ ਸਾਥ ਅਨਿਲ ਕੁਮਾਰ ਕੀ ਰਿਪੋਰਟ ਬਜਿੰਦਰ। ਹਮਾਰੇ ਚੈਨਲ ਕੋ ਸਬਸਕ੍ਰਾਈਬ ਨਹੀਂ ਕੀਆ ਹੈ ਤੋ ਇਸੇ ਸਬਸਕ੍ਰਾਈਬ ਕਰ ਲੇ।